Ya Resulallah. Nare-i Vilayet. Aleyhi ve sellem. Nare-i Haydari. Ya Ali. İltimas-ı dua bre marifet-i hüccet-i huda. Bismillahirrahmanirrahim. Allahumma kun li veliyyikal Hujjat ibn al-Hasan alayhi salam salawatuka alayhi wa ala abai fi hadhihi sa'ati wa fi kulli sa'a waliyyan wa hafiza wa qa'idan wa nasira wa dalilan wa aina hatta tuskinahu arzaka tawa wa tumatti'ahu فیہا طویلہ یا رب محمد و آل محمد صلی علی محمد و آل محمد و عجل فرجا آل محمد میرا رحمان میرا رحیم اللہ اے حنان و منان اللہ اے حیو اے قیوم اللہ اے اول و اے آخر اللہ اے ظاہر و اے باطن اللہ اے سمیع و اے بصیر اللہ اے علی و اے عظیم اللہ اے ذوالجلال والاکرام اللہ اے علی کل شیء قدیر اللہ اے محمد و آل محمد علیہ السلام دے بھی خالق اللہ اے علی ابن ابی طالب علیہ السلام دے بھی مالک اللہ اے صاحب الزمان دے بھی محافظ اللہ اے پاک محمد مصطفیٰ صلی اللہ علیہ وآلہ وسلم عالمین تے رحمت بڑھاون والا اللہ اے علی ابن ابی طالب علیہ السلام جوف کعبہ چ نازل کرن والا اللہ اے مومن دی قبر چ علی علیہ السلام دی کرسی لواون والا اللہ اے حسنین شریفین علیہ السلام جنت دی سرداری عطا کرن والا اللہ امام زمان دے ظہور استعجیل فرما الہی بقیت اللہ دے ظہور استعجیل فرما سارے اپنے آپ نوں دعا شامل کر سو الہی منتقم امام دے ظہور استعجیل فرما وارث بقی دے ظہور استعجیل فرما کامل کفر و طغیان دے ظہور استعجیل فرما دافع الظلم والعدوان دے ظہور استعجیل فرما میرا اللہ وقت دے امام علیہ السلام دی معرفت نصیف اپنے امام واسطے بھی جیون دی توفیق عطا فرما میرا رحمان رحیم اللہ ساڈے وقت دے امام علیہ السلام نوں ساڈے نال مزید راضی فرما میرا رحمان رحیم اللہ اے صبح تو لے کے اس دم تک اور جس وقت تک کہ مجلس راسی تیری بارگاہ وچ پیش کر دیاں میرا اللہ جتنا بھی ذکر ہویا آیا و حدیث دا نعرہ و صلوات دا فضائل و مصائب دا الہی تیری بارگاہ وچ پیش کر دیا تیری شان تیری عزت اور تیری بزرگی مطابق اس دا جو بھی جتنا بھی اجر بندا ہے اس خاندان دے جملہ مرحومین بالخصوص دختر نیک اختر مرحومہ مغفورہ سید مشتاق حسین شاہ دے میرا اللہ روح فتو کو پہنچا آمین آپ کو جتنے بیٹھے ہو میں صرف دعا ہی منگنی ہے دعا واسطے مجلس دا نہ وقت ہے نہ ماحول ہے میں دو دعا اور کرنا چاہنا الہی کسی مومن تو کوئی مصیبت آمنا لیے تو در گزر فرما کوئی بیماری رستہ دیکھ رہی ہے تو اپنی پناہ عطا فرما کوئی حادثہ رستے چھے تو الہی اپنے کرم نال اس کو مومنہ تو دور فرما بہت بڑی دعا کرنا چاہنا خشوع و خضوع نال آمین آکھنا میرا اللہ شام تو بعد سارے نئے علاقے اچھ رواج نہیں مجلس اجبان دا لیکن پھر بھی کثیر تعداد مجلس تشریف فرمائے میں تھوڑے کان ایک دعا کرنا چاہنا میرا اللہ انہا سکھ دے مومنہ نو جا وکھا جتے تلیاں ٹھیک کے باندھا یہ آمین ہے یہ ہے نہیں یہ آمین ہے
ਇੱਕ ਹੋਰ ਇਸ਼ਾਰਾ ਕਰਾਂ, ਜਿਹੜੇ ਕਰੀਏ ਜਵਾਨ ਬੈਠੇ ਹੋ, ਆਪਣੇ ਆਪ ਨੂੰ ਲੈ ਜਾਣਾ, ਕਰਬਲਾ ਚ ਲੈ ਕੇ ਜਾਣਾ, ਮੌਲਾ ਦੀ ਕੁਰਸੀ ਦੇ ਕਰੀਬ ਹੋ ਮੇਰਾ ਅੱਲਾ, ਇਹਨਾਂ ਜਵਾਨਾਂ ਨੂੰ ਕਰਬਲਾ ਲੈ ਜਾ ਤਾਂ ਕਿ ਕਿਸੇ ਦੇ ਪੜ੍ਹਨ ਤੇ ਸੁਣਨ ਦੇ ਮੁਹਤਾਜ ਨਾ ਹੋਵਣ। ਇਹਨਾਂ ਨੂੰ ਕਰਬਲਾ ਉਹ ਜਾ ਵਿਖਾ ਜਿੱਥਾਂ ਅਕਬਰ ਦੇ ਲਾਣ ਦੇ ਬਾਅਦ ਦਾਦਾ ਖਿੱਚ ਲੱਥਾ। ਕਰਬਲਾ ਦੀਆਂ ਦੋ ਦੁਆਵਾਂ ਸ਼ਾਮ ਦੀ ਮੰਗਸਾਂ ਤੇ ਹੱਥ ਹੇਠਾਂ ਕਰ ਲਵੇ। ਮੇਰੇ ਮਹਿਮਾਨ ਹਨ ਸੈਯਦ ਇਕਬਾਲ ਹੁਸੈਨ ਸ਼ਾਹ ਸਾਹਿਬ, ਇੱਕ ਮੁੰਤਜ਼ਮ ਦੀ ਅਸੀਅਤ ਨਾਲ ਅਸੀਂ ਇੱਥੇ ਡਿਊਟੀ ਦੇਣੀ ਹੁੰਦੀ ਹੈ, ਮੁਕੰਮਲ ਮਜਲਿਸ ਉਹ ਸੁਣੇ ਸਨ। ਮੈਂ ਇੱਕੋ ਬੈਣ ਕਰਨਾ ਜਿਸ ਤੋਂ ਮੋਹਰੇ ਅਲੀ ਦੀਆਂ ਨੂੰਹਾਂ ਤੇ ਧੀਆਂ ਦੀ। ਮੈਂ ਚਾਚੀ ਅਗਲੀ ਦੁਆ ਵੀ ਸਾਰਿਆਂ ਕੰਮ ਕਰਦਾ, ਪਰਦੇਦਾਰ ਮਾਵਾਂ ਬਹਿਣਾਂ ਦੀਆਂ ਆਜ਼ਾਦੀਆਂ ਵਾਸਤੇ। ਸ਼ਾਮ ਹੋਈ ਉਸੇ ਤੁਸੀਂ ਸ਼ਾਮ ਲੈਣੇਗੇ, ਸ਼ਾਮ ਤੋਂ ਹਰ ਕੋਈ ਡਰਿਆ ਹੈ ਨਹੀਂ, ਦਰੀਆਂ ਤਾਂ ਲੀ ਦੀਆਂ ਨੂੰਹਾਂ ਤੇ ਧੀਆਂ ਨੇ ਡਰੀ। ਮੈਂ ਅਗਲੀ ਦੁਆ ਪੇ ਮੰਗਦਾ, ਮੇਰਾ ਅੱਲਾ ਇਹਨਾਂ ਨੂੰ ਸ਼ਾਮ ਵਿਖਾ, ਫਿਰ ਇਹ ਗਰੀਬਾਂ ਮੈਂ ਦੁਆ ਚ ਮਸਾਇ ਪੜਨਾ, ਮੇਰਾ ਅੱਲਾ ਇਹਨਾਂ ਨੂੰ ਸ਼ਾਮ ਵਿੱਚ ਗਰੀਬਾਂ ਦਾ ਕਬਰਸਤਾਨ ਵਿਖਾ, ਜਿੱਥੇ ਉਹ ਸੁੱਤੀ ਪਈ ਹੈ ਜਿਹਦਾ ਖੂਨ ਨਾ ਹੀ ਰੁਕਦਾ, ਜਿਸਦਾ ਸੱਜਾ ਕੰਨ ਬਹੁਤ ਜ਼ਖਮੀ ਹਾ। ਉਹ ਮੈਂ ਸਦਕੇ ਹੋਵਾਂ, ਅਸੀਂ ਗੁਨਾਹਗਾਰ ਲੋਕ ਵੈਣ ਕਰੀਏ ਤਾਂ ਸਾਰੇ ਮਜਮੇ ਦੀ ਹਏ ਨਿਕਲੇ। ਆਓ ਮੈਂ ਤੁਹਾਡੇ ਵਕਤ ਦੇ ਇਮਾਮ ਦੇ ਇੱਕ ਵੈਣ ਸੁਣਾਵਾਂ। ਦਾਦੇ ਮਜ਼ਲੂਮ ਹੁਸੈਨ ਅਲੈਹ ਸਲਾਮ ਦੀ ਕਬਰ ਤੋਂ ਖੂਨ ਖੜੇ ਰਹਿੰਦੇ ਨੇ, ਰੋ ਰੋ ਕੇ ਸ਼ਾਮ ਅਲ ਮੂੰਹ ਕਰਕੇ ਪਿਆ ਦੇਣ। ਕੋਈ ਨਿੱਕੀ ਔਲਾਦ ਵਾਲਾ ਬੈਠਾ ਹੋਵੇ ਜਾਂ ਕੋਈ ਵੀ ਔਲਾਦ ਹੋਵੇ ਤਾਂ ਜ਼ਰੂਰ ਮੰਗ ਲਵੇ, ਸ਼ਾਮ ਵਾਲੇ ਪਾਸੇ ਮੂੰਹ ਕਰਕੇ ਪਿਆ ਦੇਣ। ਦਾਦਾ ਮੇਰਾ ਸਲਾਮ ਹੋਵੇ ਸ਼ਾਮ ਦੀ ਉਸ ਕੈਦਣ ਮਾਸੂਮਾ ਤੇ ਜਿਸ ਅੱਖਾਂ ਦੇ ਸਾਹਮਣੇ ਪਿਓ ਦੀ ਸ਼ਾਹ ਰੱਬ ਕਟੀ ਦੀ ਵਿੱਚ। ਮਰਹਬਾ ਮਰਹਬਾ ਜਿਹੜੀ ਕਾਤਿਲ ਨੂੰ ਆਦੀ ਇੱਥੇ ਦਾ ਮਾਰ ਹੈ ਮੇਰੀ ਬਾਬੇ ਦੀ ਬਹੁਤ ਸਾਰਾ। ਥੋੜ੍ਹਾ ਆਵਾਜ਼ ਮੇਰਾ ਵੀਰ ਵਧਾ ਦੇਣਾ, ਸਿਹਤ ਠੀਕ ਨਹੀਂ ਇੱਕ ਭੈਣ। ਆਖਰੀ ਦੁਆ ਮੰਗ ਕੇ ਹੱਥ ਹੇਠਾਂ ਕਰ ਲਵੇ, ਮੇਰਾ ਅੱਲਾ ਇਹਨਾਂ ਮੋਮਨਾਂ ਨੂੰ ਸ਼ਾਮ ਦਾ ਉਹ ਬਾਜ਼ਾਰ ਵੀ ਵਿਖਾ ਜਿੱਥੇ ਪੱਥਰ ਝੱਲਣ ਤੋਂ ਬਾਅਦ ਸਜਾਦ ਨੂੰ ਆਦੀ ਆ ਦੀਨ ਬਚਿਆ ਨਹੀਂ ਜਾਂ ਕੋਈ ਨਾ, ਦੀਨ ਬਚ ਗਿਆ ਆਸ਼ੀਆ ਸੁਣੀਓ, ਪਰ ਖਰਚਾ ਬੜਾ ਹੋਇਆ ਅਲੀ ਦੀਆਂ ਧੀਆਂ ਦਾ। ਅਲੀ ਖੁਦਾ ਇਸ ਵਿਹੜੇ ਨੂੰ ਸਲਾਮਤ ਰੱਖੇ, ਮਾਂ ਹੁਸੈਨ ਅਲੈ ਸਲਾਮ ਦੀ ਰਾਜ਼ੀ ਹੋਵੇ, ਔਰ ਇਹ ਬਖਤ ਸ਼ਾਹ ਨਸੀਬ ਹੋਵੇ, ਪੁੱਤਰਾਂ ਦੇ ਬਖਤ ਨਸੀਬ ਹੋਣੇ। ਮੈਂ ਤਾਂ ਨਮਾਜ਼ ਦੁਆ ਕਰਾਂ, ਕੋਈ ਲੰਬੀ ਮਜਲਿਸ ਨਹੀਂ, ਥਾਈ ਇੱਕ ਵੈਣ। ਇਲਾਹੀ ਸੁਣੀ ਭਾਈਓ, ਇੱਕੋ ਬਾਜ਼ਾਰ ਹੈ ਜਿੱਥੋਂ ਚਾਦਰ ਦੇ, ਉਹ ਬਾਜ਼ਾਰ ਮੁਸਲਮਾਨਾਂ ਦਾ ਨਹੀਂ, ਉਹ ਬਾਜ਼ਾਰ ਕਲਮਾ ਪੜ੍ਹਨ ਵਾਲਿਆਂ ਦਾ ਨਹੀਂ, ਉਹ ਬਾਜ਼ਾਰ ਹੈ ਈਸਾਈਆਂ ਦਾ। ਤੁਸੀਂ ਜਿਤਨੇ ਬੈਠੋ ਸੁਣਨ ਵਾਲੇ ਬੈਠੋ, ਇੱਕ ਲੰਮੇ ਵਾਸਤੇ ਆਪਣੇ ਘਰ ਦਾ ਖਿਆਲ ਛੋੜ ਕੇ, ਘਰ ਜਾਣੇ ਤਾਂ ਹੁਸੈਨ ਜਾਣੇ, ਥੋੜ੍ਹਾ ਜਿਹਾ ਥੋੜ੍ਹੀ ਮਕਾਨ ਬੈਠੇ ਜਵਾਨ ਤੋਂ ਇੱਕ ਮਕਾਨ ਹੋ ਜਾਵੇ, ਬਿਲਖਸੂਸ ਜਿਹੜੇ ਨੌਜਵਾਨ ਬੈਠੇ ਮਜਲਿਸ ਵਿੱਚ। ਇੱਕ ਬਾਜ਼ਾਰ ਹੈ ਜਿੱਥੇ ਚਾਦਰ ਮਿਲੀ, ਉਹ ਈਸਾਈਆਂ ਦਿੱਤੀ ਹੈ ਚਾਦਰ। ਈਸਾਈਆਂ ਹਰ ਦੌਰੇ 'ਚ ਯਾਦ ਕੀਤਾ ਇਸ ਵੇੜੇ ਦਾ। 2009 'ਚ ਮੈਂ ਮੁਹਰਮ ਪੜਿਆ ਗੁਜਰਾਂ ਵਾਲੇ, ਤਾਂ 9 ਮੁਹਰਮ ਨੂੰ ਕ੍ਰਿਸਮਿਸ ਡੇ ਆਉਂਦਾ, 25 ਦਸੰਬਰ ਵੱਡਾ ਦਿਹਾੜਾ ਈਸਾਈਆਂ ਦਾ, ਉਹ 9 ਮੁਹਰਮ ਬਣ ਗਿਆ। ਇੱਕ ਆਖਣ ਜੀ ਮੈਂ ਮਿੰਬਰ ਤੋਂ ਜਾਣ ਲੱਗਾ, ਸ਼ੌਰੀ ਜਾਣਦੇ ਨੇ ਸੂਈ ਗੈਸ ਰੋਡ 'ਤੇ, ਹਾਜੀ ਅਕਬਰ ਸਾਹਿਬ ਆਉਂਦੇ ਕਸ਼ਰਾ ਆਉਂਦੇ ਮੁਹਰਮ ਦਾ, ਫਾਤਮੀਆ ਬਾਰਗਾਹ ਦੇ ਅੰਦਰ ਮੈਂ ਵਜ਼ੂ ਕੀਤਾ, ਮਿੰਬਰ 'ਤੇ ਜਾਣ ਲੱਗਾ ਤਾਂ ਉਹ ਰੋਂਦੇ ਹੋਏ ਆ ਗਏ। ਉਹਨਾਂ ਆਖਿਆ ਜੀ ਅੱਜ ਮਿੰਬਰ 'ਤੇ ਨਾ ਗੁਜਰਾਂ ਵਾਲੇ ਦਾ ਬੜਾ ਵੱਡਾ ਇਜਤਮਾ ਹੈ, ਤੁਸੀਂ ਮਿੰਬਰ 'ਤੇ ਈਸਾਈਆਂ ਦਾ ਸ਼ੁਕਰੀਆ ਅਦਾ ਕਰੋ। ਮੈਂ ਆਖਿਆ ਵੀ ਦਿਹਾੜੇ ਅਲੀ ਅਕਬਰ ਨੂੰ ਰੋਣ ਦਾ, ਅਤੇ ਈਸਾਈਆਂ ਦਾ ਸ਼ੁਕਰੀਆ ਕਿਉਂ ਅਦਾ ਕਰੀ? ਉਹਨਾਂ ਕਿ ਉਹਨਾਂ ਕੰਮ ਬੜਾ ਵੱਡਾ ਕੀਤਾ ਹੈ, ਇਹਨਾਂ ਦਾ ਵੱਡਾ ਦਿਹਾੜਾ ਈਦ ਦਾ ਦਿਹਾੜਾ ਬਣਿਆ 25 ਦਸੰਬਰ ਦਾ, 9 ਮੁਹਰਮ। ਕੱਲ੍ਹ ਲਾਹੌਰ ਚਰਚ 'ਚ ਇਹਨਾਂ ਦਾ ਵੱਡਾ ਪਾਦਰੀ ਆਏ, ਅਤੇ ਉਸ ਗੁਜਰਾਂ ਵਾਲੇ ਈਸਾਈਆਂ ਨੂੰ ਇਕੱਠਾ ਕਰਕੇ ਐਲਾਨ ਕੀਤਾ ਹੈ ਕੋਈ ਈਸਾਈ ਮੁਹਰਮ ਵਿੱਚ ਈਦ ਨਾ ਮਨਾ। ਬਾ ਹੁਸੈਨ ਦੀ ਰਾਜ਼ੀ ਇਨਸ਼ਾਅੱਲਾ ਆਪਣੇ ਕਿਸੇ ਗਮ ਵਿੱਚ ਹੈ, ਤੂੰ ਤਾਂ ਅਲੀ ਵਲੀਉੱਲਾ ਤੇ ਕਲਮਾ ਪੜਿਆ, ਤੇਰੀ ਤਾਂ ਚੀਖ ਨਿਕਲਣੀ ਚਾਹੀਦੀ ਹੈ। ਮੈਂ ਲੱਖ ਵਾਰੀ ਆਖਾਂ ਕੋਈ ਈਸਾਈ ਮੁਹਰਮ ਵਿੱਚ ਈਦ ਨਾ ਮਨਾਵੇ, ਜਿਹੜੇ ਪਿੱਛੇ ਬੈਠੇ ਰੋਂਦੇ ਹੋ, ਕੋਈ ਈਸਾਈ ਮੁਹਰਮ ਵਿੱਚ ਈਦ ਆਉਂਦਾ ਰਿਕਾਰਡ ਬਾਤ ਹੈ, ਕੋਈ ਈਦ ਨਾ ਮਨਾਵੇ ਤਾਂ ਕੁਝ ਈਸਾਈ ਜਵਾਨ ਆਖਿਆ ਸਾਲ ਬਾਅਦ ਆਈਏ ਅਸੀਂ ਨਾ ਮਨਾਵੀਏ। ਉਸ ਗੁਰ ਰੋ ਕੇ ਆਖਿਆ ਮੁਬਾਹਲੇ ਅਲੀ ਦੇ ਪੁੱਤਰ ਮਾਰੇ ਜਾਵੇ ਅਸੀਂ।
ਉਹ ਮੈਂ ਸਦਕਾ ਹਾਂ, ਮੈਂ ਸਦਕੇ ਹਾਂ ਬਾਬਾ, ਬੜੇ ਥੱਕ ਗਈ ਹੈ, ਥਕਾਵਟ ਥੱਕ ਗਈ ਹੈ। ਅਲੀ ਵਾਲਾ ਨਹੀਂ ਥੱਕ ਸਕਦਾ, ਅਜ਼ਾਦਾਰ ਨਹੀਂ ਥੱਕ ਸਕਦਾ, ਤਾਂ ਸਾਬਿਤ ਕਰ ਦਿੱਤਾ ਮੈਂ ਰਾਜ਼ੀ ਹਾਂ। ਬਾਜ਼ਾਰ ਜਿਹੜਾ ਈਸਾਈਆਂ ਦਾ, ਅੱਜ ਵੀ ਅਗਰ ਤੁਸੀਂ ਸ਼ਾਮ ਜਾਓ ਜ਼ਿੰਦਾਨੇ ਸ਼ਾਮ ਵਾਲਾ ਰਸਤਾ, ਤਾਂ ਅੱਜ ਵੀ ਉਹ ਮੂਰਤੀ ਉੱਤੇ ਮੌਜੂਦ ਦੇ ਅੰਦਰ ਉਸ ਈਸਾਈ ਦੀ ਲੱਗੀ ਹੋਈ ਹੈ। ਉਸ ਚਰਚ ਦੇ ਅੰਦਰ ਚਾਦਰ ਜਦੋਂ ਮਿਲੀ ਹੈ ਨਾ, ਤਾਂ ਪਾਕ ਮਖਦੂਮਾਂ ਨੇ ਪੂਰੇ ਬਾਜ਼ਾਰ 'ਚ ਨਿਗਾਹ ਬੁਲੰਦ ਨਹੀਂ ਕੀਤੀ। ਪੱਥਰ ਲੱਗਦੇ ਰਹੇ, ਨਿਗਾਹ ਬੁਲੰਦ ਨਹੀਂ ਫਰਮਾਈ, ਨਿਗਾਹ ਇਸਮਤ। ਲੇਕਿਨ ਜਦੋਂ ਸਿਰ ਤੇ ਪੱਥਰਾਂ ਦੀ ਬਜਾਏ ਚਾਦਰ ਆਈ ਹੈ, ਥੋੜ੍ਹਾ ਜ਼ਹਿਨ ਮਿਲਾ ਲਿਆ। ਮੈਂ ਬਿਸਮਿਲ੍ਲਾ ਕਰਾਂ। ਬਾਬਾ ਜੀ, ਮੈਂ ਬੜੀ ਦੁਆ ਕੀਤੀ ਹੈ ਤੁਹਾਡੇ ਵਿਹੜੇ ਵਾਸਤੇ, ਆਪਣੀ ਭਤੀਜੀ ਵਾਸਤੇ, ਮਾਈ ਸਈ ਆਜ਼ਾਦੀ ਵਾਸਤੇ, ਮਾਂ ਹੁਸੈਨ ਦੀ ਜਵਾਰੇ ਮਾਸੂਮਾ ਸਲਾਮੁੱਲਾ ਅਲੈਹਾ ਵਜਗਾ ਤਾ ਫਰਮਾਓ, ਕਿਉਂਕਿ ਉਸੇ ਦੇ ਸਾਲੇ ਸਵਾਬ ਵਾਸਤੇ ਸਾਰੀ ਮਜਲਿਸ, ਔਰ ਉਹ ਕਿਉਂਕਿ ਪਿਓ ਦੀ ਹਸਰਤ ਹੈ ਕਿ ਚਲੋ ਪੁਰਸਾ ਵੀ ਹੋਵੇ ਅਤੇ ਧੀ ਦੀ ਕਬਰ ਨਾਲ ਹੋਵੇ। ਇਹ ਕਿਸਮਤ ਅਲੀ ਅਤੇ ਨਬੀ ਦੀ ਧੀ ਦੀ ਹੋਵੇ। ਉਹ ਮੈਂ ਸਦਕੇ ਹਾਂ, ਇੱਕ ਦੀ ਕਬਰ 'ਤੇ ਚਰਾਗ ਕੋਈ ਨਹੀਂ, ਦੂਈ ਸ਼ਾਮ ਸੁੱਤੀ ਪਈ। ਉਮੈਦਾਰੈਨ ਕੁਰਬਾਨ ਕਰ ਦੇਵਾਂ। ਜਦੋਂ ਪੱਥਰਾਂ ਦੀ ਬਜਾਏ ਬਾਜ਼ਾਰੇ ਸ਼ਾਮ ਵਿੱਚ ਉੱਤੋਂ ਰਿਦਾ ਆਈਏ, ਹਰ ਬੰਦਾ ਸਮਝੇ ਵੀ ਇੱਕ ਜ਼ਾਕਿਰ ਹੁਸੈਨ ਪੜ੍ਹਨ ਵਾਲਾ ਔਰ ਇੱਕ ਤਨਹਾ ਮੈਂ ਸੁਣਨ ਵਾਲਾ, ਤਾਂ ਫਿਰ ਆਪਣੇ ਆਪ 'ਚ ਸਵਾਲ ਕਰੇ ਕਿ ਅਗਰ ਮੈਂ ਇਕੱਲਾ ਹਾਂ ਤਾਂ ਮੈਨੂੰ ਕਿਵੇਂ ਜ਼ਿਕਰ 'ਚ ਹੋਣਾ ਚਾਹੀਦਾ। ਸਾਰੀ ਇਬਾਦਤ ਕਰ ਰਹੇ ਤਾਂ ਪਾਕ ਮਖਦੂਮਾਂ ਦੀ ਨਿਗਾਹ ਪਈ ਨਾ, ਤਾਂ ਉਸੇ ਚਰਚ ਦੇ ਸਾਹਮਣੇ, ਕਲੀਸਾ ਦੇ ਸਾਹਮਣੇ ਇੱਕ ਈਸਾਈ ਹੈ ਜਿਹਦੇ ਨਾਲ 4 ਸਾਲਾਂ ਦੀ ਧੀ ਹੈ, ਅੱਖਾਂ ਵਿੱਚ ਨੂਰ ਕੋਈ ਨਹੀਂ, ਤੇ ਬਾਰ ਬਾਰ ਨਾ ਪਿਓ ਦਾ ਹੱਥ ਹਿਲਾ ਕੇ ਪਿਆ ਦੀ, ਬਾਬਾ ਇਹ ਕੌਣ ਹੈ ਜਿਨ੍ਹਾਂ ਨੂੰ ਤੁਸੀਂ ਚਾਦਰਾਂ ਦਿੱਤੀ ਹੈ, ਹੈ ਬਾਬਾ ਇਹ ਕੌਣ ਹੈ ਜਿਹੜੇ ਬਾਜ਼ਾਰ 'ਚ ਰੋਂਦੇ ਨੇ ਤੇ ਵਹਿਣ ਕਰਦੇ ਨੇ, ਉਹਨਾਂ ਦੇ ਵਹਿਣਾਂ ਨਾਲ ਜ਼ਮੀਨ ਪਈ ਹਲਦੀ ਹੈ, ਜੰਗ ਨਾ ਸਮਝੇ ਤਾਂ ਕੌਣ ਸਮਝੇ, ਰੋਣ ਵਾਲੇ ਹੋ ਇਹ ਪਿਓ ਧੀ ਵਾਲੇ ਪਾਸੇ ਵੇਖਿਆ ਤੇ ਸ਼ਰੀਫ ਹਨ ਤੇ ਉੱਜੜ ਗਏ। ਵਾਹ ਭਾਈ ਵਾਹ, ਵਾਹ ਭਾਈ ਵਾਹ, ਮੈਂ ਰਾਜ਼ੀ ਹਾਂ। ਸ਼ਾਮ 'ਚ ਆਈਆਂ ਰਾਜ਼ੀ ਹੋਣੇ ਬਈ, ਪੁੱਛਦੀ ਬਾਬਾ ਕੌਣ ਹੈ, ਕਹਦੇ ਸ਼ਰੀਫ ਹਨ ਤੇ ਉੱਜੜ ਗਏ। ਬਾਬਾ ਕਦੀ ਮੇਰੀਆਂ ਅੱਖਾਂ ਵਿਣਾ ਨਾ ਤੇ ਮੈਂ ਆਪ ਵੇਖਾਂ। ਇਹ ਕਿਹੜੇ ਦੁੱਖੀ ਕਹਿਤੀ ਹੈ, ਚਾਦਰ ਮਿਲੀ ਮੇਰੀ ਸਹਿਣ ਦੀ ਨਿਗਾਹ ਤੇ, ਸਜ਼ਾਦੀ ਪਾਕ ਫਰਮਾਏ ਸਜ਼ਾਦ ਇਸ ਨੂੰ ਆਖ, ਜੀ ਨੂੰ ਇੰਝ ਕਰੇ, ਉਹ ਜਿਹੜਾ ਸਾਂਗ ਹੈ ਨਾ ਜਿਹੜਾ ਧੜ ਦੇ ਬਗੈਰ ਕੁਰਾਨ ਪੇ ਪੜਦਾ, ਉਸ ਸਾਂਗ ਦੇ ਥੱਲੇ ਕਿਸੇ ਵਕਤ ਵੀ ਇਹ ਸਮੁੰਦਰ ਜੋਸ਼ 'ਚ ਆ ਸਕਦਾ ਹੈ, ਉਸਦੇ ਥੱਲੇ ਖੜਾ ਕਰਦਾ। ਇਮਾਮ ਸਜਾਦ ਅਲੈਹਿ ਸਲਾਮ ਫਰਮਾਇਆ, ਭਾਗ ਖੁੱਲ ਗਏ ਨੀ, ਹਾਏ ਮੈਂ ਬਿਸਮਿਲ੍ਲਾ ਕਰਾਂ, ਭਾਗ ਖੁੱਲ ਗਏ ਨੀ, ਜਲਦੀ ਕਰ ਦੀ ਨੂੰ ਸਾਂਗ ਦੇ ਹੇਠ ਖੜਾ ਕਰ। ਈਸਾਈ ਆਂਦਾ ਕੋਈ ਇਤਨੀ ਸਦਾਕਤ ਤੇ ਇਤਨਾ ਰੋਬ ਆਈ ਲਹਿਜੇ 'ਚ, ਮੇਰੇ ਵਜੂਦ 'ਚ ਕਪ ਕਪੀ, ਮੈਂ ਕੰਬਦੇ ਹੱਥਾਂ ਨਾਲ ਧੀ ਨੂੰ ਸਾਂਗ ਦੇ ਥੱਲੇ ਖਿਲਾਰਿਆ। ਕੋਈ ਬੜੇ ਹੀ ਸੱਚੇ ਕਹਿਤੀ ਹਨ, ਉਹਨਾਂ ਫਿਰ ਫਰਮਾਇਆ ਧੀ ਦਾ ਸਿਰ ਬੁਲੰਦ ਕਰ। ਮੈਂ ਫਿਰ ਧੀ ਦਾ ਸਿਰ ਬੁਲੰਦ ਕੀਤਾ, ਸਿਰ ਹੋਇਆ ਸਾਂਗ ਵਾਲੇ ਪਾਸੇ, ਉਸ ਭੈਣੀ ਉਹ ਜਿਹੀ ਗੱਲ ਕੀਤੀ ਆ, ਜੋ ਬਾਜ਼ਾਰ ਦਾ ਮਾਹੌਲ ਹੀ ਬਦਲ ਗਿਆ, ਬਿਰਾ ਦੀ ਸਾਂਗ ਵੱਲ ਵੇਖ ਕੇ ਪਈਆ ਦੀ ਹੈ, ਅੱਖਾਂ ਦੇ ਇਹਨਾਂ ਚਾਦਰ ਦਿੱਤੀ ਹੈ। ਵਾਹ ਭਾਈ ਵਾਹ, ਵਾਹ ਵਾਹ ਮੇਰੀ ਮਿੱਟੀ, ਮਾਂ ਹੁਸੈਨ ਦੇ ਰਾਜੂ ਨੇ, ਮੈਂ ਸਦਕਾ ਹਾਂ, ਇਨਸ਼ਾਅੱਲਾ ਆਪਣੇ ਕਿਸੇ ਗਮ ਮੈਂ ਜਾਇ ਨਾ ਕਰੋ, ਮੈਂ ਬਿਸਮਿਲ੍ਲਾ ਕਰਾਂ, ਦੇ ਸ਼ਿਫਾ ਇਹਨਾਂ ਚਾਦਰ ਦਿੱਤੀ ਹੈ, ਮਾਂ ਹੁਸੈਨ ਅਲੈ ਸਲਾਮ ਦੇ ਰਾਜ਼ੀ ਹੋ ਗਈ ਮੇਰੇ ਇਸੇ ਦੀ ਇਬਾਦਤ। ਮਜ਼ਲੂਮੇ ਤੂੰ ਮਜਲੇ ਸੀ, ਮਾਂ ਮੈਂ ਹੁਸੈਨ ਅਲੈ ਸਲਾਮ ਵਿੱਚ ਸ਼ਿਫਾ ਪੈਣ, ਸੁਬਹ ਤੋਂ ਬੈਠੇ ਹੁਣ ਤੱਕ ਤਾਂ ਤੁਹਾਨੂੰ ਪਤਾ ਨਹੀਂ ਕਿਤਨੀਆਂ ਦੁਆਵਾਂ ਤੇ ਮੋਰ ਲਵਾ ਲੈਣੇ, ਕਿਤਨੇ ਜ਼ਿੰਦਗੀ ਦੀ ਮਾਂ ਮੌਲਾਦ ਮਨਵਾ ਲੈਣੇ, ਔਰ ਮਨਵਾਏ ਵੀ ਹੁਸਨ ਕਈ ਲੋਕਾਂ ਤੇ, ਸ਼ਿਫਾ ਮੰਗ ਲਿਓ ਇਸ ਜੁਮਲੇ ਵਿੱਚ। ਖੁਸ਼ਕ ਰਗਾਂ 'ਚੋਂ ਦੋ ਖੂਨ ਦੇ ਕਤਰੇ ਡੱਠੇ, ਬੱਚੀ ਦੀਆਂ ਅੱਖਾਂ 'ਚ ਆ ਕੇ ਲੱਗੇ, ਅੱਖਾਂ ਬੰਦ ਹੋ ਕੇ ਖੁੱਲੀਆਂ ਤਾਂ ਦੁਨੀਆਂ ਰੋਸ਼ਨ ਹੋ। ਜਿਹਦੀ ਆਪਣੀ ਸਫ਼ਰ 'ਚ ਦੀਦ ਮੁੱਕ ਗਈ ਹੈ, ਇਹਨੂੰ ਤੁਸੀਂ ਰੱਬ ਸਮਝਣ ਵਾਲੇ ਲੋਕ ਤਸ਼ਰੀਫ ਫਰਮਾਓ, ਜਿਹਦੀ ਆਪਣੀ ਸਫ਼ਰਾਂ ਵਿੱਚ ਨਜ਼ਰ ਮੁੱਕ ਗਈ ਹੈ ਨਾ, ਬੱਚੀ ਅੱਖਾਂ ਖੋਲੀਆਂ ਤਾਂ ਦੁਨੀਆ ਰੋਸ਼ਨ ਹੋ ਗਈ, ਤੜਪੀ ਤੇ ਮਜ਼ਲੂਮੇ ਕਰਬਲਾ ਕੋਈ ਗੱਲ ਕੀਤੀ ਏ ਤੇ ਬੱਚੀ ਖਲੋ ਨਹੀਂ ਸਕੀ, ਪਿਓ ਵੱਲ ਵੀ ਨਹੀਂ ਗਈ, ਅੱਖਾਂ ਮਿਲੀਆਂ ਪਿਓ ਵੱਲ ਜਾਵੇ, ਹੁਣ ਸਾਰਿਆਂ ਦੀ ਬੇਵਸ ਢਾਹ ਨਿਕਲ ਸੀ, ਬਜ ਪਈ ਏ ਤੇ ਆਲੀਆ ਸਲਾਮੁੱਲਾ ਅਲੈਹਾ ਦੇ ਸਾਹਮਣੇ ਨਾ ਨਿੱਕੇ ਨਿੱਕੇ ਹੱਥ ਬਣ ਕੇ ਪਿਆ ਦੀ, ਬੀਬੀ ਜਲਦੀ ਦੱਸਾ ਤੁਹਾਡੀ ਸਕੀ ਨਾ ਕਿਹੜੀ। ਮਰਹਬਾ ਮੇਰੀ ਸਹਿਣ ਰੋ ਕੇ ਫਰਮਾਇਆ, ਜਿਹਦੇ ਕੰਨਾਂ ਦਾ ਖੂਨ ਨਹੀਂ ਪਿਆ ਰੁਕਦਾ,
ماتم دی صدا آ گئی ہے عیسائی بچی معصوم حسین دے سامنے آ کے پیا دی بابا دے اچا نہ رو میرے قاتل دا شہر آ گیا او میں صدقہ ہوا او میں صدقے ہوا چل اپنے کسے کام بھی نہ رو میں دعا دے کے جا رہا ہوں ادادار ہل مچ گئی شام وچ شام وچ ایویں آئے نہیں ایویں نہیں آئے شام شام وچ اعلان کیتا ہی رومن آلو اتنا رش ہے مقتل دربندی چاہ کے دربندی علیہ الرحمہ انہوں نے بھی لکھی ہے کہ 500,000 دا مجمع ہی ملک شام ہے 500,000 دا مجمع 500,000 دا مجمع جتھے رش ہوئے نا اتھے منگانا لے آو موجزے پہلے سونی کھلے ہیں بھئی انہوں نے اٹھا ہیا کیتا انہوں نے زمین ہیا کیتا جنگل دے درندے انہوں نے ہیا کیتا پچھلے محلے وچ ایک بچی شفا ہوئی ہے خون دے قطریاں دے نال تو ایک ہور نابینا بازار کھلے تے شامین پہ آدھے میں بڑا اوکھا آیا سنے قیدی ان پر سخی ہے کہ قیدی تے بھلا انہیں جوانوں کہتے قیدی تے سخی جوڑ کوئی نہیں ہوندا یہ پتہ نہیں کی ہو جائے قیدی ان جڑے سخی بھی ہیں تو مہربانی کریا جدو ماں تے پتر سنے دو میں انتہین زخمی جدو سامنے گزرے نہ کوئی میری کان تے ہاتھ رکھے میں صدا کرے سا مت میری کٹی ہووے منگ لیا سنا تے تھر گیا ہائی آدھا میں دیوار نو نپی رکھیا بڑے میں دھکے لگے چونکہ ڈھیر سارے شرابی ہیں ڈھیر سارے ہسن والے ہیں ڈھیر سارے نچن والے بلا ہائے کر کے رو مڑا لیا رات ہو گئی آج کو تک منت نہ تواڈی کر لواں جوانو زندگی وچ ہر گناہ تو بچن دی کوشش کری تے نلی دیاں دھیاں دی عزت واسطہ زندگی چ بھول کے شراب نہ پی اسے شراب دی وجہ تو 9 گھنٹے کھلوتی رہی دربار تواڈی میری سین میں صدقے ہوں دا دارو آدھا بڑے ہی دھکے لگے پر میں دیوار نہیں چھوڑے یک دم کسے کنڈ تے ہاتھ آکھیا موکے جی میری مجلس کسے آکھے کر سوال تے جلدی کر ماں تے پتر زخمی ہو گئے انہوں نے اتنا ماریا ہے خون ہی خون جلدی سوال کر وہ زخمی ہو گئے یاد ہے حکت میرا دیوار تے آدھو اس بزار بلند کی واسطہ سنے سوال یاد ہے کوئی ہے جیڑا علی دینا تے دے وے واہ بھائی واہ واہ بھائی واہ کس تو منگی اس کے واسطہ کس دا رومان آلیا تیری ہائے نکلی شام دے بزار چالیا سین دے قدم رک گئے حقل مار کے پیادن سجاد قاتل دے شہر چ میرے بابے دنا آئے سارے دی نکل سی ازادارو تڑپ کے فرمایا سوالی نواک جتوں پیر چاوا خیرات چڑتا جا مرحبا مرحبا میری امید تو سنی ہے کی تھی نے سوال یاد ہے کوئی ایڈی سچی ماں دی دھی آئی جی دے ہاتھ مرے نہ کو خیرات خیرات بھی چن گئے تے ہولے ہولے رو کیا دے ہیں قیدی سخی سید تا نہیں امام آدن کیوں پوچھنا ہے آدھائی دی سخاوہ تعالی مزاج علی نال رل دے آئے کون آدھے رونا لے تک پہن آدھے علی دا کچھ لگ دے میں علی دا صدقہ اکھا منگنا علیہ السلام اللہ علیہ فرمایا سجاد سوالی نوا کیو خیرات اکھا تلا جہاں دے مذہب اچ ماتم جے جے جیویں دنیا روشن ہوئی سوالی موت ماتم کیتا آدھے جس اکھاں دتیاں بازار اچ بہ کے ٹر دیا جڈا پتھر لگ دے آئے درو رو کے آدھی آئی زہرا دی دیا مرحبا مرحبا میں راضیاں شالا علی دیا دھیاں راضی نے اس کلان خون نہیں روئے سید ساجدین کوفہ خون نہیں روئے کتھے روئے شام دا بازار ہائے وہ گھولی شام رو منال امام فرمایا خیرات چا اکھا مل گئیاں نی حکم بیا دینا بازار چو باہر ٹر جا ہاتھ بن کے آدھے کیو جی امیر اکھا دینا مینو میں کھڑ میں دے دا
سید فرمایا کہندا صدقہ ملیاں یاد ہے بسم اللہ شاہ نجف دا صدقہ روما نال امام مکہ دی یاترا کے آدن منہ پر کر بازار چ زینب آئیو آئی ہوئیے گھن نو بھر جایا آئیو نالے ہن گل وچ رسیا مالک اللہ مجلس عذاب قبول فرمائے.